Hello everyone, I am from EME Technologies. Welcome to our channel. If you haven't subscribed our channel, then please subscribe it. And for more updates, for more videos, please hit the bell icon button. Thank you. Hello everyone, I am from IELTS Experts. IELTS Experts EME ਦੀ ਹੀ ਬ੍ਰਾਂਚ ਹੈ। EME ਟੈਕਨੋਲੋਜੀ ਵਿੱਚ ਜਿਵੇਂ ਕਿ 6 ਮੰਥ ਤੇ 6 ਵੀਕ ਦੀ ਟ੍ਰੇਨਿੰਗ ਕਰਵਾਈ ਜਾਂਦੀ ਹੈ ਅਤੇ ਐਜੂਕੇਸ਼ਨ ਐਕਸਪਰਟਸ ਦੇ ਵਿੱਚ ਗੌਰਮੈਂਟ ਐਗਜ਼ਾਮ ਦੀ ਪ੍ਰੈਪਰੇਸ਼ਨ ਕਰਵਾਈ ਜਾਂਦੀ ਹੈ। ਉਸੇ ਤਰ੍ਹਾਂ IELTS ਐਕਸਪਰਟਸ ਦੇ ਵਿੱਚ IELTS ਅਤੇ ਸਪੀਕਿੰਗ ਦੀ ਪ੍ਰੈਪਰੇਸ਼ਨ ਕਰਵਾਈ ਜਾਂਦੀ ਹੈ। ਆਪਾਂ ਜਿਵੇਂ ਕਿ ਪਹਿਲੇ IELTS ਬਾਰੇ ਓਵਰਵਿਊ ਦਿੱਤਾ ਸੀ, IELTS ਵਿੱਚ ਕਿਹੜੇ ਕਿਹੜੇ ਮੋਡਿਊਲ ਹੁੰਦੇ ਹੈ ਅਤੇ ਕਿਸ ਤਰੀਕੇ ਨਾਲ ਉਹਨਾਂ ਦੀ ਮਾਰਕਿੰਗ ਹੁੰਦੀ ਹੈ। ਅੱਜ ਆਪਾਂ IELTS ਲਿਸਨਿੰਗ ਦਾ ਓਵਰਵਿਊ ਲਵਾਂਗੇ ਕਿ IELTS ਲਿਸਨਿੰਗ ਦੇ ਵਿੱਚ ਕੀ ਹੁੰਦਾ ਹੈ। IELTS ਲਿਸਨਿੰਗ ਟੈਸਟ ਦਾ ਫਸਟ ਪਾਰਟ ਹੁੰਦਾ ਹੈ। ਇਹ 30 ਮਿੰਟ ਦਾ ਹੁੰਦਾ ਹੈ। ਜੋ ਤੁਹਾਡੀ ਆਡੀਓ ਚੱਲੇਗੀ 30 ਮਿੰਟ ਦੀ ਹੋਏਗੀ ਅਤੇ ਤੁਹਾਡੇ ਆਨਸਰ ਟਰਾਂਸਫਰ ਕਰਨ ਵਾਸਤੇ ਆਨਸਰ ਸ਼ੀਟ 'ਤੇ 10 ਮਿੰਟ ਐਕਸਟਰਾ ਮਿਲੇ ਜਾਣਗੇ। IELTS ਜਿਵੇਂ ਕਿ 2 ਵਰਜ਼ਨ ਹੁੰਦੇ ਆ, ਐਕੈਡੈਮਿਕ ਅਤੇ ਜਨਰਲ ਵਰਜ਼ਨ। ਦੋਨਾਂ ਦੀ ਲਿਸਨਿੰਗ ਸੇਮ ਹੁੰਦੀ ਹੈ। ਆਡੀਓ ਪਲੇ ਇੱਕ ਵਾਰੀ ਹੋਏਗੀ ਜਿਸ ਦੇ ਵਿੱਚ ਐਕਸਟਰਾ ਹਰ ਇੱਕ ਸੈਸ਼ਨ ਦੇ ਵਿੱਚ 4 ਸੈਕਸ਼ਨ ਹੁੰਦੇ ਹੈ। ਚਾਰੇ ਹੀ ਸੈਕਸ਼ਨਸ ਦੇ ਵਿੱਚ ਐਕਸਟਰਾ ਟਾਈਮ ਮਿਲੇਗਾ ਹਰ ਇੱਕ ਸੈਕਸ਼ਨ ਤੋਂ ਬਾਅਦ, ਸੋ ਦੈਟ ਤੁਸੀਂ ਆਪਣੇ ਆਨਸਰ ਇੱਕ ਵਾਰ ਚੈੱਕ ਕਰ ਲਓ ਕਿ ਤੁਹਾਡਾ ਆਨਸਰ ਠੀਕ ਹੈ, ਤੁਸੀਂ ਮਤਲਬ ਕਿ ਤੁਸੀਂ ਠੀਕ ਲਿਖਿਆ ਹੈ ਜਾਂ ਕੋਈ ਆਨਸਰ ਮਿਸ ਨਹੀਂ ਹੋ ਰਿਹਾ ਅਤੇ ਉਸਨੂੰ ਤੁਸੀਂ ਆਪਣਾ ਆਨਸਰ ਲਿਖ ਸਕਦੇ ਹੋ। ਇਸ ਦੇ ਵਿੱਚ 40 ਕੁਐਸਚਨਸ ਹੁੰਦੇ ਹੈ। ਹਰ ਇੱਕ ਸੈਕਸ਼ਨ ਦੇ ਵਿੱਚ 10 ਕੁਐਸਚਨ ਹੁੰਦੇ ਹੈ। ਹਰ ਇੱਕ ਕੁਐਸਚਨ 1 ਮਾਰਕ ਦਾ ਹੁੰਦਾ ਹੈ। ਕੋਈ ਵੀ ਇਸ ਦੇ ਵਿੱਚ ਨੈਗੇਟਿਵ ਮਾਰਕਿੰਗ ਨਹੀਂ ਹੁੰਦੀ, ਇਸ ਲਈ ਅਗਰ ਹੋ ਸਕੇ ਤਾਂ ਸਾਰਿਆਂ ਦੇ ਹੀ ਆਨਸਰ ਦੇਣੇ ਜ਼ਰੂਰੀ ਹੈ, ਕਿਉਂਕਿ ਇਸ ਦੇ ਵਿੱਚ ਕੋਈ ਵੀ ਮਾਰਕਿੰਗ ਨਹੀਂ ਹੁੰਦੀ, ਨੈਗੇਟਿਵ ਮਾਰਕਿੰਗ ਨਹੀਂ ਹੁੰਦੀ। ਟੈਸਟ ਦਾ ਫੋਰਮੈਟ ਕੀ ਹੈ? ਇਸ ਦੇ ਵਿੱਚ 4 ਰਿਕਾਰਡਿੰਗ ਹੁੰਦੀ ਹੈ ਜੋ ਤੁਹਾਨੂੰ ਤੁਸੀਂ ਸੁਣੋਗੇ। ਰਿਕਾਰਡਿੰਗ ਫਸਟ ਜੋ ਕਿ ਸੈਸ਼ਨ ਫਸਟ ਹੁੰਦਾ ਹੈ। ਇਸ ਦੇ ਵਿੱਚ 2 ਪੀਪਲ ਦੀ ਕਨਵਰਸੇਸ਼ਨ ਹੋਏਗੀ ਸਿੰਪਲ ਰੋਜ਼ ਦੇ ਤੁਹਾਡੇ ਸੋਸ਼ਲ ਕੰਟੈਕਟ ਦੇ ਵਿੱਚ, ਜਿਵੇਂ ਕਿ ਤੁਸੀਂ ਕੋਈ ਬੁਕਿੰਗ ਕਰਵਾਉਣੀ ਚਾਹੁੰਦੇ ਹੋ ਜਾਂ ਕੋਈ ਕੰਪਲੇਂਟ ਕਰਨੀ ਚਾਹੁੰਦੇ ਹੋ ਅਤੇ ਜੋ ਤੁਸੀਂ ਫੋਰਮ ਫਿਲ ਕਰਦੇ ਹੋ ਉਸ ਦੇ ਅਕੋਰਡਿੰਗ ਕੀ ਉਹ ਕਨਵਰਸੇਸ਼ਨ ਕਰਦੇ ਹੋ ਉਸ ਦੇ ਅਕੋਰਡਿੰਗ ਤੁਸੀਂ ਆਨਸਰ ਲਿਖਣੇ ਹੈ। ਰਿਕਾਰਡਿੰਗ 2 ਇਸ ਦੇ ਵਿੱਚ ਕੀ ਇੱਕ ਮੋਨੋਲੋਗ ਸੈੱਟ ਹੁੰਦਾ ਹੈ ਕਿ ਇੱਕ ਸਿੰਪਲ ਕੋਈ ਵੀ ਕੰਟੈਕਟ ਦੇ ਵਿੱਚ ਤੁਸੀਂ ਸਪੀਚ ਦੇ ਰਹੇ ਹੋ ਅਤੇ ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੇ ਕੁਐਸਚਨਸ ਦੇ ਆਨਸਰ ਦੇਣੇ ਆ। ਥਰਡ ਦੇ ਵਿੱਚ ਕੀ ਹੈ, ਅਪ ਟੂ 4 ਪੀਪਲ ਦੀ ਤੁਹਾਡੀ ਕਨਵਰਸੇਸ਼ਨ ਹੋਏਗੀ ਜਿਸ ਦੇ ਵਿੱਚ ਤੁਹਾਡੀ ਟ੍ਰੇਨਿੰਗ ਰਿਲੇਟਡ ਹੋ ਸਕਦਾ ਹੈ, ਐਜੂਕੇਸ਼ਨ ਰਿਲੇਟਡ ਹੋ ਸਕਦਾ ਹੈ, ਕਿਸੇ ਰਿਲੇਟਡ ਹੋ ਸਕਦਾ ਹੈ। ਜਿਵੇਂ ਕਿ ਫੋਰ ਐਗਜ਼ਾਮਪਲ ਯੂਨੀਵਰਸਿਟੀ ਟਿਊਟੋਰੀਅਲ ਹੋ ਰਿਹਾ ਹੈ, ਕੋਈ ਅਸਾਈਨਮੈਂਟ ਦੀ ਡਿਸਕਸ਼ਨ ਕਰ ਰਿਹਾ ਹੈ, 2 ਜਾਂ 3 ਸਟੂਡੈਂਟਸ ਉਸ ਦੇ ਬਾਰੇ ਦੱਸ ਰਹੇ ਹੈ। ਰਿਕਾਰਡਿੰਗ 4 ਮਤਲਬ ਕਿ ਸੈਕਸ਼ਨ 4 ਦੇ ਵਿੱਚ ਕੀ ਹੁੰਦਾ ਹੈ ਕਿ ਇਸ ਦੇ ਵਿੱਚ ਇੱਕ ਮੋਨੋਲੋਗ ਹੀ ਸੈੱਟ ਹੁੰਦਾ ਹੈ ਐਕੈਡੈਮਿਕ ਸਬਜੈਕਟ ਵਾਸਤੇ, ਕਿ ਤੁਹਾਡੇ ਕੋਈ ਵੀ ਸਬਜੈਕਟ ਹੈ ਜਾਂ ਬਾਇਓਲੋਜੀ ਦੇ ਵਿੱਚ ਇਹ ਕੋਈ ਟਰਮ ਹੈ ਉਸ ਦੇ ਬਾਰੇ ਐਕਸਪਲੇਨ ਕੀਤਾ, ਉਸ 'ਤੇ ਰਿਵਿਊ ਦਿੱਤੇ ਹੋਏ ਆ, ਉਸ ਤੋਂ ਬਾਅਦ ਵਿੱਚ ਉਹਦੇ ਐਡਵਾਂਟੇਜਿਸ ਡਿਸਐਡਵਾਂਟੇਜਿਸ ਉਸ ਬਾਰੇ ਇੱਕ ਰਿਕਾਰਡਿੰਗ ਪਲੇ ਹੋਏਗੀ ਤਾਂ ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੇ ਕੁਐਸਚਨਸ ਦੇ ਆਨਸਰ ਦੇਣੇ ਆ। ਇਸੇ ਤਰੀਕੇ ਨਾਲ 4 ਸੈਸ਼ਨ ਹੁੰਦੇ ਆ ਤਾਂ 4 ਹੀ ਸੈਸ਼ਨਸ ਦੇ ਵਿੱਚ ਤੁਸੀਂ ਆਪਣੇ ਕੁਐਸਚਨਸ ਦੇ ਆਨਸਰ ਦੇਣੇ ਆ ਰਿਕਾਰਡਿੰਗ ਸੁਣ ਕੇ। ਉਸ ਤੋਂ ਬਾਅਦ 'ਚੋਂ ਇੰਸਟਰਕਸ਼ਨਸ ਕੀ ਹੈ ਇਸ ਦੇ ਵਿੱਚ ਮੇਨ ਇੰਸਟਰਕਸ਼ਨ ਇਹੀ ਹੈ ਕਿ ਜੋ ਵੀ ਤੁਸੀਂ ਲਿਸਨਿੰਗ ਸੁਣ ਰਹੇ ਹੋ, ਆਡੀਓ ਸੁਣ ਰਹੇ ਹੋ, ਉਸਨੂੰ ਪ੍ਰੋਪਰਲੀ ਕੇਅਰਫੁੱਲੀ ਤੁਸੀਂ ਉਸਨੂੰ ਸੁਣਨਾ ਹੈ ਅਤੇ ਆਪਣੇ ਕੁਐਸਚਨਸ ਦੇ ਆਨਸਰ ਦੇਣੇ, ਕਿਉਂਕਿ ਉਸਨੇ ਇਹ ਨਹੀਂ ਦੱਸਣਾ ਹੈਗਾ ਕਿ ਤੁਹਾਡਾ ਫਸਟ ਕੁਐਸਚਨ ਦਾ ਆਨਸਰ ਆ ਰਿਹਾ ਜਾਂ ਸੈਕਿੰਡ ਆ ਰਿਹਾ। ਉਹਨਾਂ ਨੇ ਇੱਕ ਰਿਕਾਰਡਿੰਗ ਹੈ ਉਹ ਆਟੋਮੈਟਿਕਲੀ ਪਲੇ ਹੋ ਰਹੀ ਹੋਏਗੀ ਅਤੇ ਤੁਸੀਂ ਉਸ ਦੇ ਵਿੱਚ ਹੀ ਆਪਣੇ ਆਪ ਹੀ ਕੁਐਸਚਨਸ ਦੇ ਆਨਸਰ ਦੇਖਣਾ ਹੈ ਕਿ ਕਿਸ ਜਗ੍ਹਾ 'ਤੇ ਤੁਹਾਡਾ ਕੁਐਸਚਨ ਮੈਚ ਕਰ ਰਿਹਾ ਅਤੇ ਉਸ ਦੇ ਵਿੱਚ ਕੀ ਆਨਸਰ ਆਏਗਾ। ਉਸਨੂੰ ਕੇਅਰਫੁੱਲੀ ਹੀ ਤੁਸੀਂ ਚੈੱਕ ਕਰਨਾ ਹੈ। ਜਦੋਂ ਵੀ ਲਿਸਨਿੰਗ ਚੱਲ ਰਹੀ ਹੋਏਗੀ ਉਸੇ ਹੀ ਟਾਈਮ ਤੁਸੀਂ ਆਪਣੇ ਕੁਐਸਚਨਸ ਦੇ ਆਨਸਰ ਦੇਣੇ ਆ, ਕਿਉਂਕਿ ਲਾਸਟ 'ਤੇ ਅਗਰ ਐਕਸਟਰਾ ਟਾਈਮ ਲੈ ਗਏ ਪਰ ਰਿਮਾਇੰਡ 'ਚ ਇੰਨੇ ਸਾਰੇ ਕੁਐਸਚਨਸ ਦੇ ਆਨਸਰ ਨਹੀਂ ਰਹਿੰਦੇ, ਇਸ ਲਈ ਨਾਲ ਦੀ ਨਾਲ ਹੀ ਤੁਸੀਂ ਕੁਐਸਚਨ ਵੀ ਦੇਖਣਾ ਹੈ ਅਤੇ ਨਾਲ ਦੀ ਨਾਲ ਹੀ ਰਿਕਾਰਡਿੰਗ ਸੁਣਨ ਦੇ ਨਾਲ ਹੀ ਆਨਸਰ ਦੇਣੇ ਆ। ਹਰ ਇੱਕ ਟੈਸਟ ਤੋਂ ਬਾਅਦ ਵਿੱਚ 10 ਮਿੰਟ ਮਿਲਣਗੇ ਜੋ ਕਿ ਤੁਸੀਂ ਆਪਣੀ ਸੈਪਰੇਟ ਆਨਸਰ ਸ਼ੀਟ 'ਤੇ ਆਪਣੇ ਕੇਅਰਫੁਲੀ ਆਨਸਰਸ ਲਿਖਣੇ ਆ। ਸੋ ਇਸ ਲਈ ਜ਼ਰੂਰੀ ਨਹੀਂ ਹੈ ਕਿ ਤੁਸੀਂ ਆਪਣੇ ਡਾਇਰੈਕਟ ਆਨਸਰ ਸ਼ੀਟ 'ਤੇ ਹੀ ਆਨਸਰ ਲਿਖੋ, ਪਹਿਲੇ ਕੁਐਸਚਨ ਪੇਪਰ 'ਤੇ ਹੀ ਆਨਸਰ ਲਿਖ ਸਕਦੇ ਹੋ, ਉਸ ਤੋਂ ਬਾਅਦ ਵਿੱਚ ਪ੍ਰੋਪਰ ਵੇ ਦੇ ਨਾਲ ਸਪੈਲਿੰਗ ਪ੍ਰੋਪਰ ਚੈੱਕ ਕਰਕੇ ਲਿਖ ਸਕਦੇ ਹੋ ਆਨਸਰ ਸ਼ੀਟ 'ਤੇ। ਹਮੇਸ਼ਾ ਪੈਨਸਲ ਯੂਜ਼ ਕਰੋ, ਕਿਉਂਕਿ ਕਦੀ ਵੀ ਕੋਈ ਸਪੈਲਿੰਗ ਮਿਸਟੇਕ ਹੋ ਸਕਦੀ ਹੈ ਤਾਂ ਤੁਸੀਂ ਇਰੇਜ਼ ਕਰਕੇ ਉਸਨੂੰ ਰੀਰਾਈਟ ਕਰ ਸਕਦੇ ਹੋ।
ਇਸ ਦੇ ਵਿੱਚ ਦੋਨੋਂ ਹੀ ਫਾਰਮੈਟ ਚੱਲਦੇ ਆ। ਤੁਸੀਂ ਕੈਪੀਟਲ ਲੈਟਰ ਵੀ ਲਿਖ ਸਕਦੇ ਹੋ, ਲੋਅਰ ਕੇਸ ਦੇ ਵਿੱਚ ਵੀ ਆਪਣੇ ਆਂਸਰ ਲਿਖ ਦੇ ਸਕਦੇ ਹੋ, ਬਟ ਪ੍ਰੈਫਰੈਂਸ ਕੈਪੀਟਲ ਲੈਟਰ ਵਿੱਚ ਕਰੋ, ਕਿਉਂਕਿ ਅਗਰ ਲੋਅਰ ਕੇਸ ਵਿੱਚ ਕਰ ਰਹੇ ਹੋ ਤਾਂ ਤੁਹਾਨੂੰ ਫਿਰ ਫਸਟ ਲੈਟਰ ਕਦੋਂ ਕੈਪੀਟਲ ਲਿਖਣਾ ਹੈ, ਕਦੋਂ ਨਹੀਂ ਲਿਖਣਾ ਹੈ, ਇਸ ਦੇ ਵਿੱਚ ਕਨਫਿਊਜ਼ਨ ਹੋ ਸਕਦੀ ਹੈ। ਬਟ ਅਗਰ ਤੁਸੀਂ ਕੈਪੀਟਲ ਲੈਟਰਸ ਦੇ ਵਿੱਚ ਲਿਖੋਗੇ ਤਾਂ ਉਸ ਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ। ਟਾਸਕ ਟਾਈਪ, ਇਸ ਦੇ ਵਿੱਚ ਅਲੱਗ-ਅਲੱਗ ਤਰ੍ਹਾਂ ਦੇ ਕੁਐਸਚਨਸ ਤੁਹਾਡੇ ਆ ਸਕਦੇ ਹੈ, ਜਿਵੇਂ ਕਿ ਮਲਟੀਪਲ ਚੋਇਸ ਕੁਐਸਚਨ ਵੀ ਹੋ ਸਕਦੇ ਹੈ, ਮੈਚਿੰਗ ਪਲੈਨਿੰਗ ਵੀ ਹੋ ਸਕਦੀ ਹੈ, ਮੈਪਿੰਗ, ਡਾਇਗਰਾਮ ਲੇਬਲਿੰਗ ਵੀ ਹੋ ਸਕਦੀ ਹੈ, ਫਾਰਮ ਨੋਟਸ, ਟੇਬਲ, ਫਲੋ ਚਾਰਟ, ਸਮਰੀ ਕੰਪਲੀਸ਼ਨ, ਸੈਂਟੈਂਸ ਕੰਪਲੀਸ਼ਨ ਐਂਡ ਸ਼ਾਰਟ ਆਂਸਰ ਕੁਐਸਚਨ। ਆਪਾਂ ਹਰ ਇੱਕ ਨੂੰ ਸਟੈਪ ਬਾਈ ਸਟੈਪ ਐਕਸਪਲੇਨ ਕਰਦੇ ਹਾਂ। ਮਲਟੀਪਲ ਚੋਇਸ ਕੁਐਸਚਨ, ਇਸ ਦੇ ਵਿੱਚ ਫਾਰਮੈਟ ਕੀ ਹੋਏਗਾ ਕਿ ਤੁਹਾਨੂੰ ਇੱਕ ਕੁਐਸਚਨ ਮਿਲੇਗਾ, ਉਸ ਦੇ ਵਿੱਚ 3 ਜਾਂ 4 ਤੁਹਾਨੂੰ ਆਪਸ਼ਨਸ ਮਿਲੇਗੀ, ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੇ ਕੁਐਸਚਨਸ ਦੇ ਆਂਸਰ ਦੇਣੇ ਆ। ਇਸ ਦੇ ਵਿੱਚ ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਜੋ ਆਂਸਰ ਟਾਸਕ ਹੈ, ਲਿਸਟ ਜੋ ਆ ਰਹੀ ਹੈ ਆਂਸਰਸ ਦੀ, ਉਹ ਲੌਂਗ ਵੀ ਹੋ ਸਕਦੀ ਹੈ ਅਤੇ ਵਨ ਵਰਡ ਵੀ ਹੋ ਸਕਦੀ ਹੈ, ਤਾਂ ਤੁਸੀਂ ਉਸਨੂੰ ਕੇਅਰਫੁਲੀ ਚੂਜ਼ ਕਰਨਾ ਹੈ ਕਿ ਉਸ ਦੇ ਵਿੱਚੋਂ ਕਿਹੜੀ ਆ ਸਕਦੀ ਹੈ। ਕਦੀ ਕਦੀ ਇਹ ਵੀ ਹੋ ਸਕਦਾ ਹੈ ਕਿ ਤੁਸੀਂ ਮਲਟੀਪਲ ਚੋਇਸ ਕੁਐਸਚਨਸ ਦੇ ਵਿੱਚ ਤੁਸੀਂ ਮੋਰ ਦੈਨ ਵਨ ਆਂਸਰ ਵੀ ਚੂਜ਼ ਕਰਨਾ ਹੁੰਦਾ ਹੈ, ਵੀ ਇਹ ਮੈਂਡੇਟਰੀ ਨਹੀਂ ਹੈ ਕਿ ਸਿਰਫ ਇੱਕ ਹੀ ਲੈਟਰ ਕਰੈਕਟ ਹੈ, ਉਸ ਦੇ ਵਿੱਚ 2 ਜਾਂ ਉੱਪਰ ਇੰਸਟਰਕਸ਼ਨਸ ਦੇ ਵਿੱਚ ਲਿਖਿਆ ਹੋਏਗਾ ਜ਼ਰੂਰ। ਇਸ ਦੇ ਵਿੱਚ ਮੇਨ ਟਾਸਕ ਫੋਕਸ ਕੀ ਹੈ ਕਿ ਤੁਸੀਂ ਅੰਡਰਸਟੈਂਡ ਕਰਨਾ ਹੈ ਕਿ ਜੋ ਤੁਹਾਡਾ ਟੌਪਿਕ ਆ ਰਿਹਾ ਹੈ, ਜੋ ਵੀ ਤੁਹਾਡਾ ਕੁਐਸਚਨ ਹੈਗਾ ਉਹ ਕਿਸ ਪੁਆਇੰਟ 'ਤੇ ਆ ਰਿਹਾ, ਕਦੋਂ ਤੁਹਾਡਾ ਕੁਐਸਚਨ ਬੋਲ ਰਿਹਾ ਤਾਂ ਉਸ ਦੇ ਵਿੱਚ ਕੀ ਆ। ਉਹਨਾਂ ਨੇ ਤਿੰਨੋਂ ਹੀ ਆਪਸ਼ਨਸ ਵਾਰ-ਵਾਰ ਬੋਲਣੇ ਆ ਉਸ ਦੇ ਵਿੱਚ, ਇਹ ਨਹੀਂ ਹੈ ਕਿ ਉਸ ਦੇ ਵਿੱਚ ਸਿਰਫ ਇੱਕ ਹੀ ਬੋਲਣਗੇ, ਤਿੰਨਾਂ ਨੂੰ ਕਿਸੇ ਅਲੱਗ ਵੇ ਦੇ ਨਾਲ ਉਹ ਬੋਲਣਗੇ, ਬਟ ਤੁਸੀਂ ਅੰਡਰਸਟੈਂਡ ਕਰਨਾ ਹੈ ਕਿ ਤੁਹਾਡਾ ਕੁਐਸਚਨ ਕਿਹੜਾ ਠੀਕ ਹੈ। ਅਤੇ ਇਸ ਦੇ ਵਿੱਚ ਨੰਬਰ ਆਫ ਕੁਐਸਚਨਸ ਵੇਰੀਏਬਲ ਹੁੰਦੇ ਆ, ਕਿ ਕੋਈ ਮੈਂਡੇਟਰੀ ਨਹੀਂ ਹੈ ਕਿ 5 ਕੁਐਸਚਨ ਹੀ ਮਲਟੀਪਲ ਚੋਇਸ ਦੇ ਆਉਣਗੇ ਜਾਂ 10 ਹੀ ਆਉਣਗੇ, ਕਿਸੇ ਵੀ ਤਰੀਕੇ ਨਾਲ ਆ ਸਕਦੇ। ਇਹ ਵੀ ਹੋ ਸਕਦਾ ਹੈ ਕਿ ਤੁਹਾਡੇ ਪੂਰੇ ਟੈਸਟ ਦੇ ਵਿੱਚ ਮਲਟੀਪਲ ਚੋਇਸ ਕੁਐਸਚਨ ਇੱਕ ਵੀ ਨਾ ਆਵੇ, ਜਾਂ ਇਹ ਹੋ ਸਕਦਾ ਹੈ ਕਿ ਮੋਰ ਦੈਨ ਕੁਐਸਚਨ ਤੁਹਾਡੇ ਮਲਟੀਪਲ ਚੋਇਸ ਕੁਐਸਚਨ ਹੀ ਆਉਣ। ਮੈਚਿੰਗ ਦੇ ਵਿੱਚ ਕੀ ਹੈ ਕਿ ਤੁਹਾਡੇ ਕੋਲ ਇੱਕ ਨੰਬਰ ਆਫ ਲਿਸਟ ਦਿੱਤੀ ਜਾਏਗੀ, ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੀ ਨੈਕਸਟ ਜੋ ਲਿਸਟ ਹੋਏਗੀ ਉਸ ਦੇ ਅਕੋਰਡਿੰਗ ਆਪਣੇ ਮੈਚ ਕਰਨੇ ਆ, ਜਿਵੇਂ ਕਿ ਆਪਾਂ ਮੈਚ ਦੀ ਕਾਲਮ ਕਰਦੇ ਹਾਂ ਉਹੀ ਸੇਮ ਇਹਦੇ ਵਿੱਚ ਆ ਜਾਂਦਾ ਹੈ, ਜੋ ਆਪਾਂ ਕਾਲਜਿਸ ਵਿੱਚ ਵੀ ਕਰ ਰਹੇ ਸੀਗੇ। ਇਸ ਦੇ ਵਿੱਚ ਕੀ ਹੈ, 2 ਪੀਪਲ ਦੀ ਕਨਵਰਸੇਸ਼ਨ ਹੋਏਗੀ, ਉਸ ਦੇ ਅਕੋਰਡਿੰਗ ਹੀ ਤੁਸੀਂ ਆਪਣੇ ਕੁਐਸਚਨਸ ਦੇ ਆਂਸਰ ਕਰਨੇ ਆ। ਜਿਵੇਂ ਕਿ ਇਸ ਐਗਜ਼ਾਮਪਲ ਦੇ ਵਿੱਚ ਹੈ ਕਿ ਰੈਸਟੋਰੈਂਟ ਹੈ, ਉਸ ਦੀ ਐਡਵਾਂਟੇਜਿਸ ਦਿੱਤੇ ਹੋਏ ਕਿ ਕਿਸ ਰੈਸਟੋਰੈਂਟ ਦੇ ਕੀ ਐਡਵਾਂਟੇਜ ਹੈ, ਕਿ ਹੁਣ ਇਸ ਦੇ ਡੈਕੋਰੇਸ਼ਨ ਉਸਦੀ ਵਧੀਆ ਸੀ, ਈਜ਼ੀ ਪਾਰਕਿੰਗ ਹੈ, ਇੰਟਰਟੇਨਮੈਂਟ ਹੈ, ਐਕਸੀਲੈਂਟ ਸਰਵਿਸ ਹੈ, ਅਤੇ ਕਿਸ ਦੀ ਕੀ ਤੁਸੀਂ ਕਨਵਰਸੇਸ਼ਨ ਵਿੱਚ ਸੁਣ ਰਹੇ ਹੋ ਉਸ ਦੇ ਅਕੋਰਡਿੰਗ ਹੀ ਤੁਸੀਂ ਉਸ ਦਾ ਆਂਸਰ ਦਿਓਗੇ। ਉਸ ਦੇ ਵਿੱਚ ਕੀ ਹੈ, ਤੁਸੀਂ ਰਿਲੇਸ਼ਨਸ਼ਿਪ ਬਣਾਉਣਾ ਹੈ। ਇਸ ਦੇ ਵਿੱਚ ਜਦੋਂ ਵੀ ਲਿਸਨਿੰਗ ਆ ਰਹੀ ਹੋਏਗੀ ਤੁਸੀਂ ਚੈੱਕ ਕਰਨਾ ਕਿ ਜੋ ਤੁਹਾਡੇ ਇੱਧਰ ਕੀਵਰਡ ਹੈ, ਜਿਵੇਂ ਦੀ ਕੈਬਿਨ ਕਿਸ ਜਗ੍ਹਾ 'ਤੇ ਆ ਰਿਹਾ, ਤਾਂ ਉਸੀ ਕਨਵਰਸੇਸ਼ਨ ਸੁਣ ਕੇ ਤਾਂ ਤੁਸੀਂ 18 ਕੁਐਸਚਨ ਦਾ ਆਂਸਰ ਲਿਖਾ ਦੇਣਾ ਹੈ। ਇਹ ਵੀ ਕੁਐਸਚਨ ਵੇਰੀਏਬਲ ਹੁੰਦੇ ਆ, ਕੋਈ ਵੀ ਇਸ ਦੇ ਵਿੱਚ ਮੈਂਡੇਟਰੀ ਨਹੀਂ ਹੈ ਕਿ ਇਸ ਦੇ ਵਿੱਚ ਇੰਨੇ ਹੀ ਕੁਐਸਚਨ ਆਉਣਗੇ। ਨੈਕਸਟ ਆ ਜਾਂਦੇ ਪਲਾਨ, ਮੈਪ, ਡਾਇਗਰਾਮ, ਲੇਬਲਿੰਗ। ਇਸ ਦੇ ਵਿੱਚ ਕੀ ਹੈ, ਅਗਰ ਪਲੈਨਿੰਗ ਹੈ ਕਿ ਕੋਈ ਬਿਲਡਿੰਗ ਦੀ ਪਲੈਨਿੰਗ ਹੋ ਰਹੀ ਹੈ ਕਿ ਕਿਸ ਤਰੀਕੇ ਦੇ ਨਾਲ ਉਸਨੂੰ ਬਿਲਡਿੰਗ ਨੂੰ ਬਣਾਉਣਾ ਹੈ, ਜਾਂ ਕੁਛ ਵੀ, ਜਾਂ ਕਿਸੇ ਮੋਟਰ ਦੀ ਜਾਂ ਕਿਸੇ ਦੀ ਵੀ ਆ ਸਕਦੀ। ਮੈਪਿੰਗ ਹੈ, ਕਿਸੇ ਟਾਊਨ ਦੀ ਮੈਪਿੰਗ ਆ ਸਕਦੀ ਹੈ ਕਿ ਇਸ ਦੇ ਵਿੱਚ ਇਸ ਜਗ੍ਹਾ 'ਤੇ ਤੁਹਾਡਾ ਸਕੂਲ ਹੈ, ਇਸ ਜਗ੍ਹਾ 'ਤੇ ਬਿਲਡਿੰਗ ਬਣ ਰਹੀ ਹੈ, ਜਾਂ ਕੁਛ ਵੀ ਹੈ, ਉਸ ਦੇ ਅਕੋਰਡਿੰਗ ਤੁਸੀਂ ਆਂਸਰ ਦੇਣੇ। ਡਾਇਗਰਾਮ ਦੇ ਕੋਈ ਵੀ ਇਕਵਿਪਮੈਂਟ ਦਾ ਪੀਸ ਹੈ ਕਿ ਇਸ ਪੀਸ 'ਤੇ ਇਸ ਪਾਰਟ ਨੂੰ ਤੁਸੀਂ ਇਹ ਬੋਲ ਰਹੇ ਹੋ, ਇਸ ਪਾਰਟ ਨੂੰ ਇਹ ਬੋਲ ਸਕਦੇ ਹਾਂ, ਜਾਂ ਇਸ ਦੇ ਨੀਅਰ ਤੁਹਾਡੇ ਕੋਲ ਹੋਲ ਵਾਲਾ ਪਾਰਟ ਜੋ ਹੈ, ਜਿਵੇਂ ਇਸ ਦੇ ਵਿੱਚ ਕੀਤਾ ਹੈ ਕਿ ਲਾਰਜ ਹੋਲ ਹੈ, ਉਹ ਲੈਂਸ ਹੁੰਦੇ ਹੈ, ਉਸ ਦੇ ਅਕੋਰਡਿੰਗ ਹੀ ਤੁਸੀਂ ਉਸ ਦੇ ਬਾਕੀ ਕੁਐਸਚਨ, ਕੁਛ ਤੁਹਾਨੂੰ ਵਿੱਚ ਆਪਸ਼ਨਸ ਦਿੱਤੀਆਂ ਵੀ ਹੋਣਗੀਆਂ ਅਤੇ ਕੁਛ ਤੁਸੀਂ ਆਪ ਮਾਰਕ ਕਰਨੀਆਂ ਹੈ। ਇਸ ਦੇ ਵਿੱਚ ਤੁਹਾਨੂੰ ਆਪਸ਼ਨਸ ਮਿਲ ਵੀ ਸਕਦੀਆਂ ਹੈ ਜਾਂ ਤੁਸੀਂ ਉਸਨੂੰ ਖੁਦ ਲਿਖਣਾ ਹੁੰਦਾ ਹੈ। ਫੋਕਸ ਕੀ ਹੈ ਇਸ ਦੇ ਵਿੱਚ, ਮੇਨ ਉਸਦੇ ਰਿਲੇਸ਼ਨਸ਼ਿਪ ਬਣਾਉਣੇ ਕਿ ਜਿਸ ਤਰੀਕੇ ਨਾਲ ਉਸਨੇ ਬਣਾ ਰਹੇ ਕਿ ਨੋਰਥ ਅਗਰ ਜਿਵੇਂ ਮੈਪ ਦੇ ਵਿੱਚ ਟਾਊਨ ਦੇ ਹੈ ਕਿ ਨੋਰਥ ਸਾਈਡ ਦੇ ਵਿੱਚ ਤੁਹਾਡੇ ਸਕੂਲ ਆ ਰਿਹਾ ਹੈ, ਸਾਊਥ ਸਾਈਡ ਦੇ ਵਿੱਚ ਇਸ ਸਾਈਡ 'ਤੇ ਤੁਹਾਡੇ ਹਿਲਸ ਹੈ, ਉਸ ਦੇ ਅਕੋਰਡਿੰਗ ਹੀ ਤੁਸੀਂ ਕਰਨਾ ਹੈ। ਡਾਇਰੈਕਸ਼ਨਸ ਵੀ ਕਰ ਸਕਦੇ ਹੋ ਅਤੇ ਰਿਲੇਸ਼ਨਸ਼ਿਪ ਵੀ ਕਰ ਸਕਦੇ ਹੋ। ਨੈਕਸਟ ਫਾਰਮ, ਨੋਟ, ਟੇਬਲ, ਫਲੋ ਚਾਰਟ ਐਂਡ ਸਮਰੀ ਕੰਪਲੀਸ਼ਨ। ਫਾਰਮ ਦੇ ਵਿੱਚ ਕੀ ਹੈ, ਇਸ ਦੇ ਵਿੱਚ ਕੀ ਹੈ, ਫਿਲਿੰਗ ਦੀ ਬਲੈਂਕਸ ਹੋਏਗੀ, ਹਰ ਇੱਕ ਦੇ ਵਿੱਚ ਉਸਨੂੰ ਫਿਲਿੰਗ ਦੀ ਬਲੈਂਕਸ ਨੂੰ ਹੀ ਤੁਸੀਂ ਕੰਪਲੀਟ ਕਰਨਾ ਹੈ ਕਿ ਕੀ ਤੁਹਾਡਾ ਉਸ ਦੇ ਵਿੱਚ ਆਂਸਰ ਆ ਸਕਦਾ ਹੈ। ਜਿਵੇਂ ਫਾਰਮ ਹੈ, ਕੋਈ ਵੀ ਰਿਕਾਰਡਡ ਫਾਰਮ ਆ ਸਕਦਾ ਕਿ ਉਸ ਦੇ ਵਿੱਚ ਨੇਮ ਆ ਸਕਦੀ, ਜਿਵੇਂ ਫਾਰਮ ਆਪਾਂ ਫਿਲ ਕਰੀਦਾ ਕਾਲਜ ਦਾ ਐਪਲੀਕੇਸ਼ਨ ਫਾਰਮ, ਰਜਿਸਟ੍ਰੇਸ਼ਨ ਫਾਰਮ, ਕੋਈ ਵੀ ਹੋ ਸਕਦਾ ਹੈ। ਅਤੇ ਉਸ ਦੇ ਵਿੱਚ ਕਿਵੇਂ ਆਪਾਂ ਫਾਰਮ ਫਿਲ ਕਰਨਾ ਹੈ, ਉਸ ਦੇ ਜੋ ਵੀ ਆਪਸ਼ਨ ਆਪਣੇ ਕੋਲ ਕੰਪਲੀਟ ਨਹੀਂ ਹੈ, ਇਨਕੰਪਲੀਟ ਹੈ, ਉਸਨੂੰ ਤੁਸੀਂ ਫਿਲ ਕਰਨਾ ਹੈ। ਜਿਵੇਂ ਉਸ ਦੇ ਵਿੱਚ ਨੇਮ ਆ ਸਕਦਾ, ਪਲੇਸ ਆ ਸਕਦਾ, ਡੇਟ ਆਫ ਬਰਥ ਹੋ ਸਕਦੀ, ਬੁਕਿੰਗ ਟਾਈਮ ਹੋ ਸਕਦਾ, ਕੁਛ ਵੀ ਹੋ ਸਕਦਾ। ਸੈਟ ਆਫ ਨੋਟਸ,
कोई भी तुसीं नोट सैट करना है, समराइज है किसी भी इन्फॉर्मेशन की, उसका लेआउट हो गया या उसके आइटम डिफरेंट रिलेट एक दूसरे नाल हो रही है, उसके अकॉर्डिंग है। टेबल आ सकता है कि समराइजेशन है उसकी प्लेस है, अगर तुहाडे अगे कैटेगरी फर्स्ट है प्राइस ए है, सैकेंड का ए है, उसके अकॉर्डिंग कुछ प्राइस तुहाडे दिते होणगे, कुछ दा मैन्युफैक्चरिंग डेट होएगी, उसके अकॉर्डिंग जो भी ब्लैंक्स होणगियां वो तुसीं फिल करने हैं। फ्लो चार्ट हो सकता है कि एक तुहानूं प्रोसैस दिता होया, स्टेजिस अलग अलग दित्तियां होईयां, कुछ एरो भी दिता होएगा, डायरैक्शनस दित्तियां होणगियां, तो उसके अकॉर्डिंग ही तुसीं जो फिलिंग दी ब्लैंक्स है उसनूं उसनूं फिल करना है। उस तो बाद जो फॉर्मेट जिमें कि इसके विच ही देख लो कि तुहानूं एक मूवर्स ते है कि अल्फा पैकर्स एंड मूवर्स कि उसके विच दिता होया कि सेल रिप्रजेंटेटिव कॉन्टैक्ट डिटेल्स दित्तियां होईयां उसदियां। उस तो बाद विच कस्टमर का नाम दिता होया बट ऑफिस नंबर नहीं दिता होया, तो आपां इसनूं फिल कर देना कि ऑफिस नंबर जो भी उस कन्वरसेशन विच बोलणगे, जदों मंगणगे ऑफिस नंबर दवो, जो भी वो बोलणगे वो तुसीं फस्ट ऑप्शन दे विच लिख देना। मूविंग फ्रॉम भी दिता होया सब कुछ, फिर दैन मूविंग टू दे विच सिर्फ कंट्री का नाम दिता है, हाउस प्लान नंबर नहीं दिता, स्ट्रीट नहीं दी, सिटी नहीं दी, वो तुसीं खुद फिल करना है। तो इस दे विच एक चीज़ नोट करो कि उन्होंने स्पैशली उपर इंस्ट्रक्शनस जरूर पढ़ लेनी है कि उपर इंस्ट्रक्शनस की दी हैं, जिवें इस दे विच दिते हैं नो मोर दैन 2 वर्ड्स और ए नंबर, मतलब कि इस तो 2 वर्ड्स तो वध नहीं होना चाहिए। अगर 3 वर्ड भी तुहानूं सूटेबल लग रहा है कि 3 वर्ड होने, उसनूं भी किसी तरीके नाल तुसीं जो सब तो बेस्ट जो उसके नाल सूटेबल होणगे 2 वर्ड्स ही लिखने, 2 तो 2 वर्ड्स तो ज़्यादा नहीं लिखने। ये हमेशा मैंडेटरी नहीं होंदा कि 2 वर्ड्स ही बोलणगे, ओनली 1 वर्ड भी आ सकता है, 3 वर्ड्स भी हो सकते हैं। नो मोर दैन 3 वर्ड्स तो होंदे नहीं है, सॉरी 4 वर्ड्स नहीं होंदे, हमेशा 3 वर्ड्स तक ही मोस्टली रहिंदे हैं। नैक्सट सेंटेंस कंप्लीशन कि तुहाडे कोल कोई भी एक सेंटेंस दिता होया है, कोई भी चीज़ है कि जिवें हुण इस दे विच आ जाए स्टडिंग विद दी ओपन यूनीवर्सिटी डिमांडड ग्रेट डील ऑफ डैश। हुण इन्हां ने नाल कह दिता कि नो मोर दैन 2 वर्ड्स कि 2 वर्ड्स तो बाद तुसीं वर्ड कोई भी नहीं लिखना है, उस तो बाद जो भी गैप है उसनूं कंप्लीट करना है। वो भी तुसीं अपनी लिसनिंग सुन रहे होगे, उसके अकॉर्डिंग ही तुहाडे रिलेटेड पता चल जाएगा कि किस दे विच आ रहा है। इस दे विच तुहाडी ग्रामर प्रॉपर कंप्लीट होनी चाहिए, प्रैपोजिशन प्रॉपर लगे होने चाहिए कि किस तरीके नाल तुहाडा सेंटेंस बन भी रहा है कि नहीं बन रहा। दैन शॉर्ट आंसर क्वेश्चन इस दे विच भी सेम है जिवें तुहाडे ब्लैंक्स की सेंटेंस कंप्लीशनस दे सीगा, ये भी उस तरह कि तुहानूं एक क्वेश्चन दिता है उस दे विच है जिवें कि इस क्वेश्चनस नूं प्रॉपर चैक करना, फोकस करना है कि की चीज़ पुछ रहे हैं। हुण जिवें इहदे विच क्या हाउ डिड द स्टूडेंट डू देयर प्रैक्टिकल सैशन, भी किवें अपनी प्रैक्टिकल सैशनस नूं स्टूडेंट्स कर रहे सीगे। हुण उन्होंने इत्थे बोल दिता कि नो मोर दैन 3 वर्ड्स कि 3 वर्ड्स तो नहीं हो रहे, हुण बोलणगे किस तरीके दे नाल हैगे है, की आ रहा है, उसके अकॉर्डिंग ही तुसीं इस दे विच आंसर आउणा है। नैक्सट इंस्ट्रक्शनस इस दे विच मेन की है कि तुसीं अपना जो भी लिसनिंग हो रही है उसनूं केयरफुली सुनना है। अगर तुसीं एक भी क्वेश्चन दे विच फोकस नहीं किया है कि तुहाडी काफ़ी ज़्यादा क्वेश्चनस वैसे ही रह जाएंगे, फोकस करना मेन जरूरी है। उस तो बाद विच इंस्ट्रक्शनस जरूर पढ़ लेना चाहिए, क्योंकि इंस्ट्रक्शनस दे अगर विच लिखा है कि नो मोर दैन 2 वर्ड्स, तो मतलब तुसीं 2 वर्ड्स तो ज़्यादा नहीं लिख सकते, 1 वर्ड लिख सकते बट 2 तो ज़्यादा नहीं लिख सकते। इस दे विच अगर तुसीं लिख रहे हो 2 तो वध लिख रहे हो तो उहदे ते पेनल्टी पै जाती कि उस क्वेश्चन तुहाडा चैक नहीं होएगा। नैक्सट चीज़ है कि तुहाडे को क्वेश्चन से वर्ड्स से प्रॉपर लिखने चाहिए, स्पैलिंग मिस्टेक नहीं होनी चाहिए, क्योंकि मेन चीज़ है स्पैलिंग भी चैक करते हैं, ग्रामैटिकल भी चैक करते हैं। अगर SES दी भी लास्ट दे विच नहीं लिख रहे बट बोल रहे हैं, ऑडियो विच हो रहे हैं, तो वो भी तुहाडा क्वेश्चन गलत ही होएगा, उसकी कोई मार्किंग नहीं होनी। उस तो बाद विच contracted words will not be tested and hyphenated words count as a single word, मतलब कि जिवें तुसीं हाइफन यूज़ कर लेंदे हो उस दे विच भी तुसीं हाइफन नूं एक ही वर्ड यूज़ करते हैं, ठीक। उस तो बाद विच लिसनिंग बैंड स्कोर इस दे विच अगर तुहाडे क्वेश्चन है 40 है, अगर आउट ऑफ 40 करैक्ट होंदे हैं तो तुहाडी 9 बैंड है इजी अपनी आ जाती है कि बैंड स्कोरिंग किस तरीके नाल होंदी है। अगर तुसीं 6 बैंड लैने तुहाडे आंदे हैं मीनस तुहाडे 23 to 25 तक क्वेश्चन ठीक है। थैंक यू। दिस इज़ दी IELTS लिसनिंग ओवरव्यू। अगर तुहानूं ये वीडियो वधिया लगी होवे तां प्लीज़ कमेंट विच जरूर दसना ते इस चैनल नूं
ਪਲੀਜ਼ ਸਬਸਕ੍ਰਾਈਬ ਕਰਨਾ ਨੈਕਸਟ ਲਿਸਨਿੰਗ ਦੇ ਨੈਕਸਟ ਪਾਰਟਸ ਨੂੰ ਚੈੱਕ ਦੇਖਣ ਵਾਸਤੇ। ਥੈਂਕ ਯੂ ਸੋ ਮਚ।